बिस्मिल्लाह रहमान रहीम अस्सलाम वालेकुम खवातीन व हजरात तुसरे दे पहले शोक टीवी असेट की आवाज तुम्हारी आवाज मेरी आवाज पूरे सरकिस्तान दी आवाज बल्कि मुल्तान शरीफ दी आवाज खवातीन व हजरात शोक टीवी ने हमेशा तो अकमूर के पाकिस्तान दे नामवर लोगों दे नाल तरी मुलाकात करवाई सियासी शख्सियत दे नाल समाजी शख्सियत नाल लेकिन आज जड़ी शख्सियत मेरे नाल मौजूद है सरकी धरती और ई वसेब दा एक ओ मोहानदरी शख्सियत है जिन्होंने हमेशा तो गरीब लोगों का दर्द रखा और गरीबों की आवाज को इतनी मजबूती के नाल आवाना तक और पूरी दुनिया तक पहुंचाया कि यकीनन जिते मैं तो तारफ कर वैसा सो खुद बखुद समझ वैसो चौधरी खालिद वड़ेज साहब सा मौजूद हैं असा आप शुक्रगुजार है आपकी मोहब्बत का बेहद शुक्रिया और वड़ेज फैमिली हकीकत धरती के मुहब्बत के हवाले नाल कारोबार के हवाले के नाल और ट्रांसपोर्ट के हवाले नाल तो वैसे जान दे लेकिन मुहब्बत वंडन के भी उही कामयाब हैं जिवें बाकी लोगों बाकी चीज़ों के नाल हवाले नाल कामयाब हैं इन्हां नाल गुफ्तगू करे सो मौजूदा सियासत के हवाले नाल गुफ्तगू करे सो इन्हां सियासत क्या करेंदी पई है क्योंकि आप मरकजी अहुदेदार पीटीआई के और पीटीआई अज लाहौर के अंदर एक पावर शो करन लगी पई है उहदे गलबात करे सो और थोड़ी जी वसेब दे उते वसेब दे हवाले नाल भी गुफ्तगू करे सो अस्सलाम वालेकुम सर वालेकुम अस्सलाम सर क्या हाल चाल है तबीयत सेहत मिजाज ठीक है अल्लाह का शुक्र सर सब तो पहले तो मैं आपका थुरैत हाँ आपकी मोहब्बत का बेहद शुक्रिया कि आपने झोंक टीवी को इज्जत बख्शी और आए के हवाले नाल गुफ्तगू करन दा सर तुसां मौका प्रदान किया मोस्ट वेलकम झोंक टीवी साडे वसेब दा टीवी दे इस वास्ते साडा फर्ज बनदा है अपना काम करन दा सो सर अज तुहाडी पार्टी बल्कि ये मुल्क दी पार्टी और इन टाइम ते हर शख्स दी पार्टी है तरीके इंसाफ अज एक तरीके इंसाफ बड़ा पावर शो करन लगी पई है लाहौर दे विच मौजूदा हुकूमत ने बड़िया मतलब कोशिशां कीतियां कि हर तरफों असां जंदरे मार दियो हर तरफों बंद कर दियो कई बंदे को यादगार तक पहुंचा ना दियो क्या आप सोई बारे से ये बड़ी मेरी नज़र च बड़ी बहुत जाती है कि अगर एक जमहूरी पार्टी सियासी पार्टी अपना राइट इस्तेमाल करेगी तो किसी पार्टी हुकूमत अगर गलत बनी है और अगर इम्पोर्टेड हुकूमत है साजिश के नतीजे बनी है और साड़िया मुख्तलिफ 12 पार्टियां का चुप चुप का मुरबा बन के उन्होंने अलाकार बने अमेरिका ने और बैरूनी हुकूमत के और उस नतीजे अगर दो नंबर हुकूमत बनी है तो उसको हटाने वास्ते अगर अस अपना बेसिक राइट इस्तेमाल करें प्रोटेस्ट का उसको रोकना मेरी नज़र खिलाफ कानूनी है और खिलाफ आइनी है और जो रियासती अदारे उन्होंने नहीं चाहिए कि वह सियासत बनन ये तो इकदार आमने वाली चीज़ है ये चंद दिन के मेहमान है वो मेहमान वाले फिल्म चलती है ना कुछ अदाकार होंगे जो नंबर के बच्चे ही मर देने स्टार्टिंग नंबर चलते हैं फिल्म बाद चलती है ये इन्होंने ये जो अदाकार हैं ये तो नंबर मरण वाले अदाकार हैं लिहाजा इन्हों के गैर कानूनी अहकाम की पाबंदी करना रियासती अदारा के कुछ फर्ज नहीं और मैं थोड़े चैनल के हवाले न अपने एस्टैबलिशमेंट को और जुडिशरी में ही रिक्वेस्ट करे सा कि खास तौर पर फौज एक साड़ा ऐसा अदारा है मुकदस अदारा है साढ़े मुल्क का मुहाफज है फौज में लोग बड़ी इज्जत की निगाह न देते और फौज को चाहिए है कि अगर ये लोग और जुडिशरी जी वो सू इंसाफ नहीं देती है हर पाकिस्तानी भी ये फीलिंग है कि जुडिशरी जरा है जिसका फर्ज है इंसाफ देना उन तकाजे पूरे नहीं करेंगे पे हम देखो ना कि पूरी दुनिया के 130 ग्रेड बने हुए 130 नंबर हैं उनके जुडिशरी का नंबर है साढ़ा 126वां डिलीवरी के हिसाब में और मराद के हसूल के हवाले का नंबर 105वां इन्दे नाल देखना चाहिए कि असं मराद से लेते पे हैं टॉप 5 की और जो डिलीवर कराते पे और आखिरी टॉप आखिरी तलो पॉइंट कराते पे ये बहुत बड़ा सवाल है और आते ना कि इंसाफ ऐसा होना चाहिए जरा सिर्फ इंसाफ होवे ना होता अगर नज़र भी आए तो लोगों को भी पता चलना चाहिए असा किसी पर्टिकुलर जज के खिलाफ नहीं ना असं अगले के खिलाफ लेकिन जेडे उन्होंने फैसले आए मिसाल के तौर पर 63A की असा पटिशन फाइल की असा आख्या भी पार्टी का चेयरमैन वो ही आइडेंटीफाई कर सकता ना कि मेरा मैंबर मुनरफ हो चुका है या नहीं वो मेरी पॉलिसी के अमल पैरा है या कोई ना वो मेरी पार्टी के डिसिपलिन फॉलो करेगा पी है या नहीं करेगा पे जिसल चेयरमैन दसेंदा पी है कि मेरे फलां फलां मैंबर किसी वजह तू पैसे लैके या कोई बही अट्रैक्शन के उ
ਮੇਰੀ ਪਾਰਟੀ ਦਾ ਡਿਸਿਪਲਿਨ ਵਾਇਲੇਟ ਕਰੇ ਨੇ ਪਏ ਤੇ ਇਹਨਾਂ ਦੇ ਉੱਤੇ 63A ਦੇ ਤਹਿਤ ਕਾਰਵਾਈ ਕੀਤੀ ਮੈਨੂੰ ਉਹਦੇ ਤਹਿਤ ਲਿਆ ਖਾਮੋਸ਼ੀ ਉਹ ਕਿਉਂ ਖਾਮੋਸ਼ੀ ਉਹਦੇ ਚ ਲੌਜਿਕ ਇਹ ਜਿਸ ਤਰ੍ਹਾਂ ਪਤਾ ਚੱਲ ਪੈਂਦਾ ਕਿ ਫਲਾਂ ਬੰਦਾ ਅਰਾਦਾ ਕਤਲ ਕਰਕੇ ਹਥਿਆਰ ਉਸਦੇ ਚਾ ਲਿਆ ਤੇ ਬੰਦੇ ਨੂੰ ਮਾਰ ਛੁੱਟੇ ਸੀ ਔਰ ਅਦਲੀਆ ਇਸ ਗੱਲ ਦਾ ਇੰਤਜ਼ਾਰ ਕਰਕੇ ਪਹਿਲੇ ਬੰਦੇ ਨੂੰ ਮਰਨ ਦੇ ਉਹ ਦਿਵਾਲੀ ਇਨਸਾਫ਼ ਕਰੇ ਸੀ ਬਲਕਿ ਇਨਸਾਫ਼ ਕਰੇ ਜਿਹੜੇ ਬੰਦਾ ਮਰ ਗਿਆ ਉਸਦਾ ਤੁਸੀਂ ਇਨਸਾਫ਼ ਕੇ ਦੇ ਸਕਦੇ ਜਿਹੜੇ ਤੁਹਾਨੂੰ ਦੱਸਿੰਦੇ ਪਏ ਆ ਸਾਂ ਕਿ ਇਹ ਬੰਦੇ ਇਹ 22 ਲੋਕ ਜਿਹੜੇ PTI ਦੇ ਟਿਕਟ ਤੇ ਪੜੇ ਹਨ ਜ਼ਮੀਨ ਵੇਚੀ ਖੜੋਤੇ ਪੈਸੇ ਲੈ ਕੇ ਵੇਚੀ ਖੜੋਤੇ ਸਿੰਧ ਹਾਊਸ ਦੇ ਵਿੱਚ ਇਹਨਾਂ ਦਾ ਕੀ ਕੰਮ ਹੈ ਕਿਆ ਉੱਥੇ ਉਹਨਾਂ ਦਾ ਚੈਂਬਰ ਹੈ ਅਗਰ ਕਿਸੇ ਐਸੀ ਜਹਾਜ਼ ਉੱਤੇ ਮਸ਼ਕੂਕ ਜਹਾਜ਼ ਉੱਤੇ ਉਹ ਕਈ ਦਿਨਾਂ ਤੋਂ ਉੱਤੇ ਰਹਿ ਕੇ ਤੇ ਆਪਣਾ ਸਾਰਾ ਉਕਾਰ ਵਹੀਆ ਕਰਦੇ ਪਏ ਰਹਿੰਦਾ ਨਿਸ਼ਾਨਦੇਹੀ ਕੀਤੀ ਅਦਲੀਆ ਸਾਨੂੰ ਇਨਸਾਫ਼ ਨਹੀਂ ਦਿੱਤਾ ਵੱਲ 12 ਵਜੇ ਅਦਾਲਤਾਂ ਖੋਲਣੀਆਂ ਇਹ ਵੱਲ ਕਿੱਥੋਂ ਦਾ ਜਿਹੜਾ ਕਾਰ ਹੈ ਇਹ ਸਾਰੇ ਜਿਸ ਸਮੇਂ ਤੇ 12 ਵਜੇ ਦੀ ਅਦਾਲਤਾਂ ਨੂੰ ਗੱਲ ਕੋਈ ਤੇ ਜੰਗੇ ਵਿੱਚ ਕਈ ਵੇਲੇ ਤਾਂ ਮਾਡਲ ਟਾਊਨ ਦੇ ਵਿੱਚ ਨਿਹੱਤੇ ਸ਼ਹਿਰੀਆਂ ਨੂੰ ਮਾਰ ਦਿੱਤਾ ਵੈਦਾ ਉਹਨਾਂ ਵਾਸਤੇ ਨਾ ਕੋਈ ਕਾਨੂੰਨ ਨਾ ਕੋਈ ਇਨਸਾਫ਼ ਹੈ ਨਾ ਕੋਈ ਰੱਬ ਬਾਕੀ ਤੁਸੀਂ ਬਿਠਾਓ ਸੀ ਕਿ ਮੁਖਤਲਿਫ ਜਗ੍ਹਾ ਦੇ ਉੱਤੇ ਗਰੀਬ ਆਦਮੀ ਸਾਈਕਲ ਵਾਲਾ ਫਰੂਟ ਵਾਲਾ ਰੇੜੀ ਵਾਲਾ ਇਨਸਾਫ਼ ਗਿਰਨ ਵਾਸਤੇ ਸਾਲੋ ਸਾਲ ਉਹ ਬੰਦੇ ਮਰ ਰਹੇ ਨੇ ਇਨਸਾਫ਼ ਨਹੀਂ ਮਿਲਦਾ ਲੇਕਿਨ ਇਹ 12 ਵਜੇ ਅਦਾਲਤਾਂ ਖੋਲ੍ਹਣ ਦੀ ਕਿਆ ਕੋਈ ਖਾਸ ਜ਼ਰੂਰਤ ਹੈ ਕਿ PTI ਦੇ ਕਾਫੀ ਸਾਰੇ ਲੋਕਾਂ ਕੋਲ ਵੀ ਅੱਗਾ ਪਿੱਛਾ ਕਰਨਾ ਹੈ ਉਹ ਤੁਹਾਡਾ ਤੋਹਾਰ ਜਿਹੜਾ ਤੁਹਾਨੂੰ ਸਵਾਲ ਕੀਤਾ ਉਹਦੇ 'ਚ ਤੁਹਾਡਾ ਜਵਾਬ ਹੈ ਕਿ ਬਈ ਗਰੀਬ ਨੂੰ ਇਨਸਾਫ਼ ਨਹੀਂ ਮਿਲਦਾ ਕਈ ਕਈ ਸਾਲ ਲੱਗ ਗਏ ਜਿਹਨਾਂ ਦੀਆਂ ਜ਼ਮੀਨਾਂ ਲੋਕ ਨਾਲ ਲਹਾ ਲੈਂਦੇ ਨੇ ਆਪਣੀ ਜ਼ਮੀਨਾਂ ਵਾਸਤੇ ਕਈ ਸਾਲ ਇੰਤਜ਼ਾਰ ਕਰੇ ਨੇ ਔਰ ਇਹ ਅਜਿਹਾ ਉਹ ਮਤਲਬ ਹੈ ਕਿ ਵਾਕਿਆ ਹੋਇਆ ਵੀ ਨਹੀਂ ਉਸ ਤੋਂ ਪਹਿਲੇ 12 ਵਜੇ ਰਾਤ ਦੇ ਅਦਾਲਤ ਖੁੱਲ੍ਹ ਪੈਂਦੀ ਹੈ ਔਰ ਵੱਲ ਗੱਡੀਆਂ ਹੀ ਆ ਪੈਂਦੀਆਂ ਪਕੜਨ ਵਾਸਤੇ ਔਰ ਵੱਲ ਇਹ ਵੀ ਨਾਲ ਸਾਡੇ ਵਕੀਲ ਆਦੇ ਪਏ ਕਿ ਬਈ ਜਿਹੜੀ ਪਾਰਲੀਮੈਂਟ ਦੀ ਕਾਰਵਾਈ ਹੈ ਉਸ ਨੂੰ ਅਦਾਲਤ ਫਾਂਡੂ ਨਹੀਂ ਕਰ ਸਕਦੀ ਪਾਕਿਸਤਾਨ ਦੀ ਹਿਸਟਰੀ ਚ ਇਹ 75 ਸਾਲਾਂ ਤਰੀਕ ਚ ਪਹਿਲੀ ਦਫਾ ਹੋਇਆ ਕਿ ਇਸ ਤਰ੍ਹਾਂ ਦੇ ਪਾਰਲੀਮੈਂਟ ਦੀ ਕਾਰਵਾਈ ਨੂੰ ਅਦਾਲਤ ਰੋਕੇ ਜਾਂ ਉਸਨੂੰ ਅੰਡੂ ਕਰੇ ਇਹ ਪਹਿਲੇ ਦਫਾ ਹੋਇਆ ਇਹ ਸਾਰੀਆਂ ਚੀਜ਼ਾਂ ਹਨ ਅਸਾਂ ਅਦਲੀਆ ਨੂੰ ਸਾਡੇ ਵਾਸਤੇ ਬੜੀ ਕਾਬਲ ਇਤਰਾਮ ਅਸਾਂ ਇੱਜ਼ਤ ਕਰੇ ਨੇ ਫੈਸਲਾ ਮੰਨਦਾ ਅਸਾਂ ਉਹ ਫੈਸਲਾ ਪਾਕਿਸਤਾਨ ਦੀ 22 ਕਰੋੜ ਆਵਾਮ ਵਿੱਚੋਂ ਚੰਦ ਲੋਕ ਹੋ ਸਕੇ ਜਿਹੜੇ ਨੂਨ ਲੀਗ ਦੇ ਪਰਵਰਤਾ ਜਾਂ ਪੀਪਲਸ ਪਾਰਟੀ ਦੇ ਉਹ ਲਾ ਲਓ ਤੁਸੀਂ ਚੰਦ ਬਾਕੀ ਤੇ 22 ਕਰੋੜ ਆਵਾਮ ਨੇ ਤਸਲੀਮ ਨਹੀਂ ਕੀਤਾ ਇਹ ਕੈਸਾ ਇਨਸਾਫ ਜਿਹੜੀ ਪੂਰੇ ਪਾਕਿਸਤਾਨ ਨੂੰ ਤਸਲੀਮ ਨਹੀਂ ਜਿਹੜੇ ਓਵਰਸੀਜ਼ 90 ਲੱਖ ਪਾਕਿਸਤਾਨੀ ਬਹਿ ਰਹੇ ਉਹਨਾਂ ਨੂੰ ਤਸਲੀਮ ਨਹੀਂ ਦੂਸਰੀ ਜਿਹੜੇ ਦੁਨੀਆ ਦੇ ਲੋਕ ਹੈ ਉਹਨਾਂ ਨੂੰ ਤਸਲੀਮ ਨਹੀਂ ਕੈਸਾ ਫੈਸਲਾ ਹੈ ਇਹਦੇ 'ਚ ਇਨਸਾਫ਼ ਕਿੱਥੇ ਨਜ਼ਰ ਆਉਂਦਾ ਪਈ ਹੈ ਲੋਕਾਂ ਦਾ ਇਤਮਿਨਾਨ ਕਿੱਥੇ ਹੈ ਇਹ ਉਹ ਸਵਾਲਾਤ ਹਨ ਜਿਹਦਾ ਜਵਾਬ ਬਿਲ ਆਖਰ ਅਦਲੀਆ ਨੂੰ ਦੇਣਾ ਪਹੁੰਚੀ ਔਰ ਜਿਹੜੇ ਅੱਜ ਤੁਸੀਂ ਤਮਾਸ਼ਾ ਆਦੇ ਪਏ ਹੋ ਜਲਸੇ ਦਾ ਲਾਹੌਰ ਜਲਸੇ ਦਾ ਕੰਟੇਨਰ ਕਿਉਂ ਲਾਏ ਪੈਂਦੇ ਇਹ ਬਿੱਲੋ ਰਾਣੀ ਕਰਾਚੀ ਤੋਂ ਚੱਲੀ ਹੈ ਜਿਹੜੀ ਅੱਜ ਕਾਂਪੇ ਟਾਂਗ ਜਾਏਗੀ ਜਿਸ ਨੂੰ ਅਜੇ ਇਹ ਨਹੀਂ ਪਤਾ ਕਿ ਕਾਂਪ ਕੀ ਹੁੰਦਾ ਔਰ ਟਾਂਗ ਕੀ ਹੁੰਦਾ ਠੀਕ ਹੈ ਉਹ ਬਿੱਲੋ ਰਾਣੀ ਚੱਲੀ ਆਈ ਇਹ ਦੱਸੋ ਸਾਡੀ ਹਕੂਮਤ ਆਈ ਨਾ ਪੰਜਾਬ ਦੇ ਵਿੱਚ ਔਰ ਕੈਪੀਟਲ ਦੇ ਵਿੱਚ ਸਾਡੀ ਹਕੂਮਤ ਕਸਮ ਕਹਿ ਯਾਰ ਰੁਕਾ ਕੋਈ ਕੰਟੇਨਰ ਲਾ ਰਿਹਾ ਸੀ ਇਹ ਕਿਉਂ ਰੁਕੇਂਦੇ ਪਏ ਸਵਾਲ ਇਹ ਏਜੰਟ ਹਮਜ਼ਾ ਸਰਦਾਰ ਜਿਹੜਾ ਚੂਹਾ ਜਿਹਾ ਹੈ ਉਹਨੂੰ ਅਗਰ ਚੰਗੀ ਤਰ੍ਹਾਂ ਵੇਖੋ ਤਾਂ ਮੂੰਹ ਲੱਗਦਾ ਨਹੀਂ ਇਨਸਾਨੀ ਜਗਲ ਚੂਹਾ ਲੱਗਦਾ ਉਹ ਏਜੰਟ ਉਸਨੇ ਹਲਫ ਹੀ ਕੋਈ ਨਹੀਂ ਚਾਇਆ ਇਹ ਰਿਆਸਤੀ ਅਦਾਰੇ ਜਨਾਬ ਉਹਨਾਂ ਦੇ ਕੰਟੇਨਰ ਲਾ ਕੇ ਲੋਕਾਂ ਦਾ ਬੇਸਿਕ ਰਾਈਟ ਨੂੰ ਐਕਸਰਸਾਈਜ਼ ਕਰਨ ਵਾਸਤੇ ਰੁਕੇਂਦੇ ਪਏ ਇਹ ਅਦਾਲਤ ਅਦਲੀਆ ਨੂੰ ਨਜ਼ਰ ਨਹੀਂ ਆਉਂਦਾ ਪਿਆ ਕਿ ਅਦਾਲਤ ਇਹ ਫੈਸਲਾ ਨਹੀਂ ਕਰ ਸਕਦੀ ਸਾਰੇ ਕੰਟੇਨਰ ਤਾਂ ਉਹ ਜੇ ਕੰਟੇਨਰ ਲਾਇਆ ਉਹਨਾਂ ਦੇ ਖਿਲਾਫ FIR ਦੇਵਣ ਉਹਨਾਂ ਨੂੰ ਜੇਲ੍ਹ 'ਚ ਬੰਦ ਕਰਨ ਤਾਂ ਕਿ ਆਵਾਮ ਨੂੰ ਨਜ਼ਰ ਆਵੇ ਕਿ ਅਦਲੀਆ ਇਨਸਾਫ਼ ਕਰੇ ਲੇਕਿਨ ਮੁਸਲਿਮ ਲੀਗ ਨਵਾਜ਼ ਦਾ ਬੜਾ ਸਾਰਾ ਕਲੇਮ ਹੈ ਕਿ ਅਸਾਂ ਲਾਹੌਰ ਸਾਰਾ ਆਪਣਾ ਹੈ ਲਾਹੌਰ ਦੇ ਵਿੱਚ ਅਸਾਂ ਲਾਹੌਰ ਦੇ ਸਾਂ ਤਾਕਤ ਪਰ ਹੈ ਲੇਕਿਨ ਵੱਲ ਉਹ ਕੰਟੇਨਰ ਔਰ ਬਾਕੀ ਚੀਜ਼ਾਂ ਅਸਾਂ ਵੱਲ ਉਹ ਸਵਾਲ ਤੇ ਰਸੋ ਕਿ ਅੱਜ ਦਾ ਪਾਵਰ ਸ਼ੋ ਕਿਆ ਸਬੂਤ ਦੇ ਸੀ ਅੱਜ PTI ਨਵਾਂ ਪਾਕਿਸਤਾਨ ਬਣਾਉਣ ਵਿੱਚ ਕਾਮਯਾਬ ਸਾਬਿਤ ਕੀਤੀ ਸੀ ਦੇਖੋ ਜੀ ਲਾਹੌਰ ਜਿਹੜੇ ਪਹਿਲੇ ਨੂੰ ਜਲਸੇ ਹੋਏ ਨਾ 3 ਅਕਤੂਬਰ 2011 ਔਰ ਵੱਲ ਅਸਾਂ ਕੀਤਾ ਹੈ ਜੀ 23 ਮਾਰਚ 2013 ਇਹ ਪਾਕਿਸਤਾਨ ਦੀ ਤਰੀਖ ਦੇ ਵੱਡੇ ਜਲਸੇ ਯਾਨੀ PTI ਦਾ ਰਿਕਾਰਡ PTI ਨਹੀਂ ਤਰੋੜਿਆ ਅੱਜ ਜਿਹੜਾ ਜਲਸਾ ਹੁਣ ਪੈਦਾ ਪਈ ਹੈ ਇਹ ਵੀ ਪਾਕਿਸਤਾਨ ਦੀ ਤਰੀਖ ਦਾ ਸਭ ਤੋਂ ਵੱਡਾ ਜਲਸਾ ਸੀ ਲੱਖਾਂ ਦੀ ਤਾਦਾਦ ਨਾਲ ਲੋਕ ਅੱਜ ਜਲਸਾ ਨਹੀਂ ਹੁੰਦਾ ਪਿਆ ਮੈਂ ਤੁਹਾਨੂੰ ਪਹਿਲੀ ਸੀਗਾ ਇਸੇ ਤਰ੍ਹਾਂ ਜਿਹੜਾ ਪਿਸ਼ਾਵਰ ਜਲਸਾ ਹੋਇਆ ਤੁਸੀਂ ਪਿਸ਼ਾਵਰ ਦੀ ਤਰੀਖ ਚਾਹ ਕੇ ਵੇਖ ਲਓ ਜਿਹੜਾ ਕਰਾਚੀ ਜਲਸਾ ਹੋਇਆ ਕਰਾਚੀ ਜਲਸੇ ਦੇ ਵਿੱਚ 8-10 ਲੱਖ ਲੋਕ ਆਏ ਕਿਆ ਕਹਿ ਰਿਹਾ ਉਹਨਾਂ ਦੇ ਮੈਦਾਨ ਜਿਸ ਤੋਂ ਪਹਿਲੇ ਭੁੱਟੋ ਤੋਂ ਲੱਗ ਕਰਕੇ ਕਹਿਦਾ ਦਾ ਮੈਦਾਨ ਭੁੱਟੋ ਤੋਂ ਲੱਗ ਤੇ ਹੁਣ ਤੱਕ ਐਸਾ ਲੀਡਰ ਆਇਆ ਜੇ ਇਸ ਤਰ੍ਹਾਂ ਵੱਡਾ ਜਲਸਾ ਕੀਤਾ ਹੋਵੇ ਇਹਦਾ ਮਤਲਬ ਕਿ
ਦਾ ਮਤਲਬ ਸਿਰਫ ਇਹ ਹੈ ਕਿ ਆਵਾਮ ਇਮਰਾਨ ਖਾਨ ਦੇ ਨਾਲ ਹੈ, ਕਿਉਂਕਿ ਆਵਾਮ ਨੂੰ ਹਾਲਾਂਕਿ ਇਤਨੀ ਮਹਿੰਗਾਈ ਹੈ ਸਭ ਕੁਝ, ਮਹਿੰਗਾਈ ਖੁੱਲ ਕੇ ਆਵਾਮ ਗੁਲਾਮੀ ਦੀ ਜ਼ਿੰਦਗੀ ਨਹੀਂ ਰਵਣਾ ਚਾਹੁੰਦੀ। ਟੀਪੂ ਸੁਲਤਾਨ ਦਾ ਕੌਲ ਹੈ ਨਾ ਕਿ ਗੀਦੜ ਦੀ 100 ਸਾਲਾ ਜ਼ਿੰਦਗੀ ਸ਼ੇਰ ਦੀ ਇੱਕ ਦਿਨ ਦੀ ਜ਼ਿੰਦਗੀ ਸੇ ਬਦਤਰ ਹੈ। ਅਸਾਂ ਗਿੱਦੜ ਦੀ ਜ਼ਿੰਦਗੀ ਨਹੀਂ ਰਹਿਣਾ ਚਾਹੁੰਦੇ, ਅਸਾਂ ਗੁਲਾਮੀ ਦੀ ਜ਼ਿੰਦਗੀ ਬਰਦਾਸ਼ਤ ਨਹੀਂ ਕਰਨਾ ਚਾਹੁੰਦੇ, ਅਸਾਂ ਆਜ਼ਾਦ ਰਹਿਣਾ ਚਾਹੁੰਦੇ ਹਾਂ, ਗੈਰਤ ਨਾਲ, ਵਕਾਰ ਨਾਲ, ਇੱਜ਼ਤ ਨਾਲ ਅਸਾਂ ਰਹਿਣਾ ਚਾਹੁੰਦੇ ਹਾਂ। ਚਾਹੇ ਸਾਨੂੰ ਮਹਿੰਗਾਈ ਬਰਦਾਸ਼ਤ ਕਰਨੀ ਪਵੇ, ਅਸਾਂ ਬਰਦਾਸ਼ਤ ਕਰਵਾ ਸਕਦੇ ਹਾਂ, ਪਰ ਗੁਲਾਮੀ ਨਹੀਂ ਚਾਹੀਦੀ। ਇਹ ਆਵਾਮ ਦਾ ਫੈਸਲਾ ਹੈ, ਇਹਨਾਂ ਨੂੰ ਚਾਹੀਦਾ ਹੈ ਕਿ ਜਿਹੜੇ ਸ਼ਰੀਫ ਨੇ ਕੋਈ ਸ਼ਰਮ ਕਰਨ, ਕੋਈ ਤਾਂ ਧਰਤੀ ਦਾ ਆਖਰ ਧਰਤੀ ਦਾ ਵੀ ਤਾਂ ਕਰਜ਼ ਹੁੰਦਾ ਹੈ ਨਾ। ਧਰਤੀ ਤੁਹਾਨੂੰ ਪੈਦਾ ਕੀਤਾ ਹੈ, ਤੁਹਾਨੂੰ ਪਾਲਿਆ ਪੋਸਿਆ, ਤੁਹਾਨੂੰ ਜਵਾਨ ਕੀਤਾ ਹੈ, ਤੁਹਾਡੀ ਸ਼ਨਾਖਤ ਬਣਾਈ, ਕੁਛ ਤਾਂ ਉਸਨੂੰ ਰਿਟਰਨ ਕਰੋ। ਧਰਤੀ ਦੀ ਆਵਾਜ਼ ਕੀ ਹੈ? ਜਿਸ ਜਿਸ ਨਾਲ ਤੁਹਾਡਾ ਦੇ ਵਸੇ ਦੀ ਧਰਤੀ ਦੀ ਆਵਾਜ਼ ਕੀ ਹੈ? ਧਰਤੀ ਦੀ ਆਵਾਜ਼ ਹੈ ਕਿ ਵੀ ਨੀਡ ਏ ਸੋਵਰਨ ਐਂਡ ਇੰਡੀਪੈਂਡੈਂਟ ਕੰਟਰੀ। ਪਾਕਿਸਤਾਨ ਵਾਸ, ਪਾਕਿਸਤਾਨ ਕੇਮ ਇਨ ਟੂ ਬੀਇੰਗ ਐਜ਼ ਅ ਇੰਡੀਪੈਂਡੈਂਟ ਕੰਟਰੀ। ਅਗਰ ਅਸਾਂ ਇਹ ਕਰੇ ਨੇ ਇਹਦਾ ਮਤਲਬ ਇਹ ਹੋਇਆ ਕਿ ਅਸਾਂ ਕਾਇਦ ਆਜ਼ਮ ਦੀ ਜਦੋਂ ਜੇ ਜਿਹੜੇ ਆਪਣੇ ਬਜ਼ੁਰਗ ਸਾਡੇ ਸ਼ਹੀਦ ਹੋ ਗਏ, ਅਸਾਂ ਜਨਾਜ਼ਾ ਛੋੜ ਆਏ, ਸਾਡੀਆਂ ਬੱਚੀਆਂ ਤੁਹਾਨੂੰ ਪਤਾ ਉਹਨਾਂ ਨਾਲ ਜ਼ਿਆਦਤੀਆਂ ਹੋਈਆਂ, ਸਾਡੀਆਂ ਮਾਵਾਂ ਨਾਲ ਜ਼ਿਆਦਤੀਆਂ ਹੋਈਆਂ, ਅਸਾਂ ਉਹਨਾਂ ਸਾਰੀਆਂ ਦੀਆਂ ਕੁਰਬਾਨੀਆਂ ਵਿਚੇਂਦੇ ਪਏ ਨੇ। ਵਿਚੇਂਦੇ ਕੌਣ ਪਏ ਨੇ? ਇਹ ਜਿਹੜੀਆਂ 12 ਪਾਰਟੀਆਂ ਦਾ ਟੋਲਾ, ਬੇਸਿਕਲੀ ਮੌਲਾਨਾ ਡੀਜ਼ਲ, ਜ਼ਰਦਾਰੀ ਔਰ ਇਹ ਸ਼ਰੀਫ ਫੈਮਿਲੀ, ਇਹ ਵਿਚੇਂਦੇ ਪਏ ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਨੂੰ ਰਾਏਗਾ ਕਹਿੰਦੇ ਪਏ ਨੇ, ਉਹਨੂੰ ਸ਼ਰਮ ਯਾਰ ਕੋਈ ਨਹੀਂ। ਕਹਿਦਾ ਤੁਹਾਨੂੰ ਇਸ ਵਾਸਤੇ ਪਾਕਿਸਤਾਨ ਲੜਾ, ਸਾਨੂੰ ਕਿਹ ਲੋੜ ਆਈ ਹਿਜਰਤ ਕਰਨ ਦੀ, ਸਾਨੂੰ ਕਿਹ ਲੋੜ ਆਈ ਇਤਨੀ ਬੜੀ ਤਾਰੀਖ ਚਲਾਉਣ ਦੀ, ਇਹਦੀ ਜਿਹੜੀ ਉਹ ਤਾਰੀਖ ਚੱਲੀ ਗਈ ਪਾਕਿਸਤਾਨ ਬਣਾਉਣ ਵਾਸਤੇ। ਹੁਣ ਪਾਕਿਸਤਾਨ 'ਚ ਬਚਾਉਣ ਦੀ ਤਾਰੀਖ ਜਿਸ ਨੂੰ ਲੀਡ ਕਰਦਾ ਪਿਆ ਇਮਰਾਨ ਖਾਨ, ਸਾਨੂੰ ਚਾਹੀਦਾ ਹੈ ਕਿ ਇਮਰਾਨ ਖਾਨ ਦਾ ਸਾਥ ਦੇਣ, ਔਰ ਅਸਾਂ ਸ਼ੁਕਰ ਗੁਜ਼ਾਰ ਹੈ ਪਾਕਿਸਤਾਨੀ ਕੌਮ ਦੇ। ਪਾਕਿਸਤਾਨੀ ਬੜੀ ਬਾ ਗੈਰਤ ਕੌਮ ਹੈ, ਪਾਕਿਸਤਾਨ ਬੜੀ ਬਾ ਇੱਜ਼ਤ ਕੌਮ ਹੈ, ਪਾਕਿਸਤਾਨ ਬਹੁਤ ਜ਼ਿਆਦਾ ਬਾ ਜ਼ਲੀਲ ਕੌਮ ਹੈ ਜਿਹਨਾਂ ਨੇ ਇਹ ਨਹੀਂ ਵੇਖਿਆ। ਹੁਣ ਤਾਂ ਨੂਨ ਲੀਗ ਦੇ ਬਹੁਤ ਸਾਰੇ ਲੋਕ, ਪੀਪਲਸ ਪਾਰਟੀ ਦੇ ਬਹੁਤ ਸਾਰੇ ਲੋਕ ਸਾਡੀ ਇਸ ਤਹਿਰੀਕ ਨੂੰ ਸਪੋਰਟ ਕਰਦੇ ਪਏ, ਕਿਉਂਕਿ ਵੇਖੋ ਇੱਕ ਸਿਆਸੀ ਇਖਤਲਾਫ ਹੋਣਾ ਅਲੱਗ ਚੀਜ਼ ਹੈ ਔਰ ਇੱਕ ਆਪਣੀ ਧਰਤੀ ਨਾਲ ਪਿਆਰ ਕਰਨਾ ਅਲੱਗ ਚੀਜ਼ ਹੈ। ਸਾਡੇ ਜਿਹੜੇ ਪਾਕਿਸਤਾਨੀ ਕੰਮ ਅਜ਼ਮ ਨਾਲ ਧਰਤੀ ਨਾਲ ਪਿਆਰ ਹੈ, ਉਹਨਾਂ ਨੂੰ ਇਹ ਯਕੀਨ ਹੈ, ਇਮਾਨ ਦੀ ਹੱਦ ਤੱਕ ਯਕੀਨ ਹੈ ਕਿ ਸਾਡੀ ਧਰਤੀ ਦਾ ਇਸ ਵਕਤ ਜਿਹੜਾ ਹਿਫਾਜ਼ਤ ਦਾ ਬੇੜਾ ਹੈ ਜਾਂ ਇੱਜ਼ਤ ਦਾ ਬੇੜਾ ਹੈ ਉਹ ਇਮਰਾਨ ਖਾਨ 'ਚ ਆਇਆ ਹੋਇਆ, ਬਾਕੀ ਲੋਕ ਵਿਚੇ ਨੇ। ਇਹ ਤਾਂ ਸਾਰੇ CIA ਦੇ ਏਜੰਟ ਨੇ, ਅਮੈਰੀਕਾ ਦੇ ਏਜੰਟ ਨੇ, ਇਹ ਇੰਡੀਆ ਦੇ ਏਜੰਟ ਨੇ, ਇਹ ਬਰਤਾਨੀਆ ਦੇ ਏਜੰਟ ਨੇ, ਕਹਿੰਦੇ ਜਾਇਦਾਦਾਂ ਔਲਾਦਾਂ ਹਰ ਚੀਜ਼ ਉੱਤੇ। ਮੈਂ ਤੁਹਾਨੂੰ ਦੱਸੋ, ਅਗਰ ਮੇਰੀ ਔਲਾਦ ਜਾਇਦਾਦ ਪਏ ਪਾਸੇ ਹੋ ਸੀ ਉਸ ਮੁਲਕ ਦੇ ਖਿਲਾਫ ਆਈ ਸਕਣਾ? ਅਮੈਰੀਕਾ ਦੇ ਇਮਰਾਨ ਖਾਨ ਦੀ ਜਾਇਦਾਦਾਂ ਨੇ, ਇਹਨਾਂ ਦੀਆਂ ਜਾਇਦਾਦਾਂ ਨੇ। ਜ਼ਰਦਾਰੀ ਕੋਲ ਜ਼ਰਾ ਹਿਸਾਬ ਤਾਂ ਲਵੋ, ਜ਼ਰਾ ਤਹਿਕੀਕ ਤਾਂ ਕਰੋ, ਸਾਰੇ ਅਦਾਰੇ ਤਹਿਕੀਕ ਕਰਨ, ਫੌਜ ਤਹਿਕੀਕ ਕਰੇ, ਅਦਲੀਆ ਤਹਿਕੀਕ ਕਰੇ, FIA ਤਹਿਕੀਕ ਕਰੇ, ਇਹਨਾਂ ਦੀਆਂ ਜਾਇਦਾਦਾਂ ਉੱਥੇ ਪਈਆਂ, ਕਿਆ ਅਮੈਰੀਕਾ ਦੇ ਖਿਲਾਫ ਆਈ ਸਕਦੇ? ਇਮਰਾਨ ਖਾਨ ਉਹ ਲੀਡਰ ਹੈ ਜਿਹਦੀ ਜਾਇਦਾਦ ਬਹਿਰ ਆਈ, ਉਸਨੇ ਬਹਿਰ ਤੂੰ ਸਾਰੀ ਜਾਇਦਾਦ ਵੇਚ ਕੇ ਪਾਕਿਸਤਾਨ ਗਿਣਾਇਆ, ਔਰ ਪਾਕਿਸਤਾਨ ਵੀ ਜ਼ਾਤੀ ਇਸਤੇਮਾਲ ਨਹੀਂ ਕੀਤੀ, ਸਾਰੀ ਸ਼ੌਕਤ ਖਾਨਮ ਨੂੰ ਡੋਨੇਟ ਕੀਤੀ ਜਿਹੜਾ ਕਿ ਖੈਰਤੀ ਹਸਪਤਾਲ ਨੇ। ਇਹਨਾਂ ਕੀ ਕੀਤਾ ਕਿ ਪਾਕਿਸਤਾਨ ਦੀ ਗਰੀਬ ਆਵਾਮ ਦਾ ਟੈਕਸ ਚੋਰੀ ਕਰਕੇ ਬਹਿਰ ਜਾਇਦਾਦਾਂ ਬਣਾਈਆਂ, ਬਰਤਾਨੀਆ ਦੇ ਵਿੱਚ, ਦੁਬਈ ਦੇ ਵਿੱਚ, ਤੁਰਕੀ ਦੇ ਵਿੱਚ, ਅਮੈਰੀਕਾ ਦੇ, ਸਭ ਇਹਨਾਂ ਦੀ ਜਾਇਦਾਦਾਂ ਉਲਾਦਾਂ ਇਹਨਾਂ ਨੂੰ ਸਾਰਾ ਦੀਆਂ, ਇਹ ਉਹਨਾਂ ਦੇ ਖਿਲਾਫ ਬਣ ਸਕਦੇ। ਲਿਹਾਜ਼ਾ ਪਾਕਿਸਤਾਨੀ ਕੌਮ ਇਸ ਵਕਤ ਪਾਕਿਸਤਾਨ ਦੀ ਖੁਦ ਮੁਖਤਿਆਰੀ ਦੇ ਨਾਲ ਹੈ, ਉਹ ਪਾਕਿਸਤਾਨ ਨੂੰ ਬਾ ਇਖਤਿਆਰ ਹੈ, ਖੁਦ ਮੁਖਤਿਆਰ ਇਹ ਬਾ ਵਕਾਰ ਮੁਲਕ ਦੇਖਣਾ ਚਾਹੁੰਦੀ ਹੈ, ਔਰ ਇਹਨਾਂ ਦਾ ਉਹਨਾਂ ਨੇ ਬਿਆਨੀਆਂ ਨੂੰ ਮੁਸਤਰਦ ਕਰ ਦਿੱਤਾ। ਅਸਾਂ ਇਸ ਹਕੂਮਤ ਇੰਪੋਰਟੈਂਟ ਹਕੂਮਤ ਨੂੰ ਕਬੂਲ ਨਹੀਂ ਕਰੀਦੇ, ਇਹ ਹਕੂਮਤ ਸਾਨੂੰ ਨਾ ਮਨਜ਼ੂਰ ਹੈ, ਔਰ ਅੱਜ ਦਾ ਜਲਸਾ ਇਹਨਾਂ ਰੁਕਾਵਟਾਂ ਜ਼ਰੂਰ ਕਰਨੀਆਂ, ਇਹਨਾਂ ਨੇ ਆਪਣੀ ਪੂਰਾ ਗੰਦ ਮਾਰਨਾ ਹੈ, ਲੇਕਿਨ ਇਨਸ਼ਾਅੱਲਾ ਅਗਰ ਲੋਕਾਂ ਨੂੰ ਫਿਜ਼ਾ 'ਚ ਉੜ ਕੇ ਆਉਣਾ ਪਿਆ ਤਾਂ ਸ਼ਾਮ ਨੂੰ ਦੇਖ ਲੈ ਸੋ ਰੋਜ਼ੇ ਤੋਂ ਬਾਅਦ ਉੱਥੇ ਕੀ ਹਾਲਾਤ। ਚਲੋ ਸਰ, ਮੈਂ 2-3 ਸਵਾਲ ਬੜੇ ਆ ਤੇਰੇ ਸਾਥ। ਸਭ ਤੋਂ ਪਹਿਲੇ ਤੇ ਅੱਜ ਦੇ ਜਲਸੇ ਦੇ ਹਵਾਲੇ ਨਾਲ ਜਿਵੇਂ ਵੀ ਗੁਫ਼ਤਗੂ ਕੀਤੀ ਗਈ, ਅਗਰ ਅੱਜ ਮੌਜੂਦਾ ਹਕੂਮਤ ਲੋਕਾਂ ਨੂੰ ਗ੍ਰਿਫਤਾਰ ਕਰੇ ਦੀ ਹੈ ਜਾਂ ਉਹਨਾਂ ਦੀ ਲਾਠੀ ਚਾਰਜ ਕਰੇ ਦੀ ਹੈ ਜਾਂ ਆਸੂ ਗੈਸ ਵਾਲੇ ਪਾਸੇ, ਜਾਂ ਮਤਲਬ ਇਸ ਤਰੀਕੇ ਦਾ ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ, ਤਾਂ ਕੱਲ ਤੁਸੀਂ ਕਹਿ ਦਿਓ। ਸਾਡਾ ਪ੍ਰੋਗਰਾਮ ਹੈ ਕਿ ਸਵਾਲ ਜੇ ਬੁਰਾ ਤਹਿਰੀਕ ਚਲੇ ਸੀ, ਅਸਾਂ ਹਰ ਸ਼ਹਿਰ 'ਚੋਂ, ਮੈਂ ਬਤੌਰ ਜ਼ਿਲ੍ਹੇ ਸਦਰ ਮੁਲਤਾਨ, ਮੁਲਤਾਨ ਸਾਡਾ ਤਕਰੀਬਨ 48 ਲੱਖ ਆਬਾਦੀ ਦਾ ਸਾਡਾ ਜ਼ਿਲ੍ਹਾ ਹੈ, ਮੁਲਤਾਨ 'ਚ ਅਸਾਂ ਸੈਂਕੜੋਂ ਲੋਕ ਤਿਆਰ ਬੈਠੇ ਜੇਲ੍ਹ ਭਰਨ ਵਾਸਤੇ। ਇਹਨਾਂ ਦੀਆਂ ਜੇਲ੍ਹਾਂ ਤੰਗ ਪੈ ਰਹੀ ਸੀ, ਉਹਨਾਂ 'ਚ ਤਰੀਕੇ ਕੈਪੈਸਿਟੀ ਕੋਈ ਨਾ ਸੀ, ਅਸਾਂ ਜੇਲ੍ਹ ਭਰੋ ਤਹਿਰੀਕ ਚਲੇ ਸੀ। ਅਗਰ ਇਹਨਾਂ ਨੇ ਇਹ ਹੱਥ ਕਹਿੰਦੇ ਇਸਤੇਮਾਲ ਕੀਤੇ ਤਾਂ ਜਿਹੜੀ ਇਹਨਾਂ ਦੀ ਹਕੂਮਤ 5-10 ਦਿਨ ਚੱਲਣੀ, ਇੱਕ ਮਹੀਨਾ, ਕੋਈ ਨਾ ਚੱਲ ਸਕਦਾ।
कितने एक जेल है और बाकी जेल आप भेज दिए बल्कि से कर देते जलसे दबा लिए होंगे और सिर्फ जलसा ये नहीं कि सिर्फ इमरान खान गिरफ्तार कर जलसा खत्म हो सी इमरान खान खत्म हो सी सेकंड लीडरशिप उसको गिरफ्तार कर थर्ड लीडरशिप साढ़ा हिट के कारकुन साढ़े नौजवान तक जलसे करने वास्ते तैयार है और आवाम तो हरेक है कि मुल्तान के नौ नंबर चुंगी दो दफा साहब थे भी पी पी हजार लोग बगैर किसी लीडरशिप के कट्ठे हो गए बाद इमरान खान ही बोलने अगर तुसा साढ़े लीडरशिप को गिरफ्तार ही कर ले सो आवाम सारे 22 करोड़ गिरफ्तार कर ले सो कोई शर्म होती है कोई हया होती है तो आप देखें ये चलने वाला नहीं है आपको ये आजादी में देनी पड़ेगी हुकूमत को जाना होगा मैं अपने सारे विशेष दे अपने भाइयों नू मामा भैणा नू पैगाम देना चाहता कि नेसेसिटी इज द मदर ऑफ इन्वेंशन जरूरत इजाद दी मां है ये पंजाब का सूबा बहुत बड़ा सूबा है तख्ते लाहौर दी गुलामी करने वास्ते हुण जनूबी पंजाब या ये सरेकिस्तान तैयार कोई नहीं सरेकी भराई कोई नहीं असल जनूबी पंजाब जेड़ा है ना ना असा छोड़ दिता है असेंबली नू कि जेड़ी नवी असेंबली बन सी असा आते हैं कि पहले सानू हक मिलना चाहिए हक वास्ते पाकिस्तान तहरीके इंसाफ में इमरान खान को खराज तहसीन पेश किया उनकी अजमत मुसलाम जिस शख्स ने 75 साल तरीके ये तो पार्टियां देखो ना पीपल्स पार्टी कितने इलेक्शन लड़ी खड़ोती साढ़ा तो दूसरा इलेक्शन है 13 में साढ़ा तकरीबन पहला इलेक्शन है तहरीके इंसाफ जन्म दिन बल्ला निशान मिले 18 का दूसरा इलेक्शन असा तो एक इलेक्शन के बाद जनूबी पंजाब सूबा बनावट की असा किट ला छोड़ी बुनियाद रख छोड़ी सवाल यह है कि पीपल्स पार्टी 1967 कायम हुई और मुस्लिम लीग जी पाकिस्तान बनने तो पहले ही कायम है मौलाना फजल रहमान डीजल जी जमात बड़ी पुरानी है जमात सवाल है कि इन्होंने क्यों बड़े इस खिते हक क्यों नहीं दिता इमरान खान थोड़ा हक दे छोड़ा है इमरान हक थोड़ा किवें दे छोड़ा है कि जेड़ा थोड़े पंजाब का बजट है उनका 35% जेड़ा फिनांस रिंग फेंस किया है कि ये बजट सिर्फ जनूबी पंजाब लगती है वापस कोई ना मिलती नंबर वन नंबर टू 32% नौकरियों का कोटा मखसूस कर छोड़ा है ये इथाई दे इसे वसेब के नौजवानों और मेरिया बेटिया मेरे बेटिया नौकरियां मिल सन ये नौकरियां लाहौर वाले कोई ना गिन के वे सन अपर पंजाब वाले कोई ना गिन के वे सन त्री चीज असा सैक्रेटेरिएट बना के तमाम महकमे तकरीबन असा इतने जनूबी पंजाब घेरना है जहाँ के दफ्तर मुल्तान और बहावलपुर कायम है और वो लोगों को डिलीवर करें दे पे सूबा बढ़ावन का मकसद क्या है कि लोगों को सहूलत मिले लोगों को लाहौर ना मिले टीवी वसेब दी आवाज नाजरीन झोक टीवी दी तरफों खुश आमदीद अगर तुसा साडे चैनल ते नवे हिवे तो साडे चैनल को जरूर सब्सक्राइब करे सो ते घंटी दे निशान ते भी जरूर क्लिक करे सो ताकि साडी हर आवण वाली